प्रवास की अज कहानी सुनानी है, प्रवास की किताब है अलग अलग राइटर की, हरप्रीत सेखे उन्होंने कहानी सुनानी है। विआह हुक बनते कि झुग्गा ना चौड़ करा दी, जगे ने रजाई चो पैर बहर करे, कोई नहीं होंगे झुग्गा चौड़, बथेरा कुछ है आपा कि ले जाना है, आही तक कार्ज करना है। राणी ने मेकअप उतार दे कमरे च बने गुसलखाने चुकया, फिर भी थोड़ा हिसाब न चली। मैं कहना मोटर बुक नू रहन दिया, कैर गरी वाले पिंदे की साली है, उन्होंने उत्थे रह जाना, किरनी होना ने बॉबी के रह पैना, मामे होना बारे पीता कहना सी उन्होंने घरे चले जाना, तिने टब्बर वे जावने रहन दे मोटर नू ना। बाद च सुनाउंदे आ जी पिछों गल्लां, रवि दे विआह बड़े लोगों ने यह गल्लां कीतियां भी लोगों के घर च पत, तेरी मर्जी है ओए, मोटलां च सवेरे चाह नहीं मिलती, चाह ते बंदे गिजे वे है, तू पंगा पावेगी जिहदे इत्थे ही रह रहे दे आले दुआले, मोटलां दे विचों मुश्क मारदा नाले मुश्क नहीं मारदा उदा उत्ते, यह गल्लां थोड़ियां गलत ने, पैसे खर्चन नू कहना जट्ठा, चला जिहड़ा कुछ तू कहे कर दू, पर मैं तैनू दसा बई यह ठीक नहीं, खर्चा तू वध, चलो तुसीं सौवो हुण, सौना कित्थे है, सौना कादा, जद तक विआह नहीं हुंदा कुड़ी दा की सौना है, सब कुछ हो जाना, फिक्र नहीं करीदा। मैनूं तां सगों बहुत खुशी है कबीलदारी निपटू, मुंडा भी बहेगा कुड़ी भी, बाद च वेहले आपां उहने नाल जग्गे दे रजाई कुस के सिर ते हथ फेरिया, जगह कित्थे सौंदा घर वाली, जद सौं गई उत्थों उठिया राणी दे सौंदे दूजे कमरे च, नींद जग्गे नूं कित्थे आ गई, विआह दे दिन सी तां उहदे बैठे बैठे याद आ गया वी जद कपड़े खरीदण गए सी लाले ने किवें मुन्निया सी, जद उत्थे जाके लुधियाने बड़ा सारा लहंगा 5 लाख का कहा, वह एक दिन पाउणा ना खर्चा करो, उन्हें हले गया तां लाला जी ने बैठे जवाक नूं हाक मारी, छोटू हां जी जा जूस लेके आ लाला जूस तां साडे हड्डां चो कढणा, हड्डां चो मैं जाणदा तेरे जूस नूं, चलो छड्डो जी तुसीं, घर वाली ने फेर किया, उहनूं शर्म मन्नी वी कनेडियन का मोहर लगी हुई सी, विआह किहड़ा वार वार होणा, तुसीं आपदी टंग ना अड़ाओ, राणी बैठी बोली, गाहां दराणी दीआं भैणां तक सूट ते सूट कोल बैठी रूबी कुड़ी जिहदा विआह सी, आपां अग्गे ममा उहनां नूं क्यों इह दे रहे इन्ने कपड़े, रवि दे विआह च पुत कुछ दित्ता नहीं, डंग इशारे आ हुण देणा, इह कपड़े किसे ने पाउणे नहीं, ना लै इह उत्थे सिट देणे ने लोकां ने, ना खाली हथ नहीं भेजणियां, दाज दे कपड़े लै लू के जाके थोड़े सरदार जी पैसे मैं बचाते बचाते पैसे तैं, खर्चा देख एयरलाइन दियां टिकटां लोकां वास्ते गिफ्ट जिहड़े लैके आईआं चक के जिहड़ा टैंकी भरी फिरदी है, अपना जिहड़ा लल्ला भब्बा 17 दा सैट तूं लई फिरदी है, तैं मेरा की बचाया, कदा इह कम्म, इह कोई औखा सिर ना करो कुड़ी दा विआह, बिठाई रखो घरे कुड़ी नूं, राणी ने कहा जग्गा औखा हो। दूजे च पै जग्गे नूं ख्याल आया कि जिन्ना इह कुड़ी दे विआह ते खर्चे होणे, इहदे नाल तां यार इहनूं अपार्टमेंट लै दिंदे, हन खर्चे नजायज ही ने, हुण मोटल दा खर्चा इहने करा के हटना, विगड़ी हुई है इन्हें मुड़ना नहीं। जग्गे ने लड्डूआं वास्ते राणी नूं ना मानदे देख के होर पत्ता सुट्टिया, इउं करदे आ फिर जे लड्डू कार्डां दे नाल नहीं देने, मैं फिर सतगुर पनीर वालियां दे गुलाब जामणां दीआं बाल्टियां दे आउणा, वह खुल्लियां सस्तियां है, ये तो महंगियां ने ना, मुकई गुलाब जामणा है भोरा भोरा मींगणां जिड्डियां जिड्डियां होणियां, चंगा तू लेडियां जिड्डियां जिड्डियां दे ली, तू जवा जंग जित ली। जग्गे ने कहा पर राणी नहीं मन्नी, 250 कार्ड घर घर वंड के आओ पहला, बड़ा कुत्ता काम ही आ रहे था लिस्टा का, नाल कुड़ी बिठा ली रूबी लिस्ट लवानी, माम ये कौन ने अपने ये भाई गाह पिंड तो पिंड दे, डू आई नो दैम, ना पुत तू कि जान दी है, बस तू लिखी चल, माम जे मैं नहीं जानती तेन भाई जे आखा मैं तू माई बह नहीं, और तेनू नहीं पुत पता तू की जाने, तेरा प्यो कामां ते हुंदा सी, तुसीं रजाइयां च हुंदे सी, मैं लोकां दे खा के आई हां, शगन दे के आई हां, हुण मैं लैणे ने उहनां तों मुड़ के, हां जिन्ने शगन ते लैणे ने उदों ते वध खर्चा कर देना, रहण दे थोनू नहीं जी पता इह गल दा, तुसीं तां कम्म तों घर घर तों कम्म 7 दिन आहो तां ही आ खर्च दीआं मुठियां भर भर, तैनूं पता है किवें बणे ने, फिर उही गल ना करो, फिर कुड़ी दा विआह बिठाई रखो, मुंडे दा वधिया सी राम देना, आहो मुंडे ने गोरी लैन दी ना खर्चा ना खला हौली देके कर लिया, हुण कुड़ी दे तां बराबर दे शरीक ने, इत्थे तां करना पऊ, विआह वाला माहौल बन चलिया, ते रवि ते मशैल उहदी घर वाली उह भी आ गए सारे रल के, माम आपां RSVP लिख दईए, मुंडा कहिंदा इह की हुंदा, इह आपां कार्ड ते लिख दिंदे वी तुसीं घर दे किन्ने मैंबरां ने आउणा,
फिर आप उन्होंने वधिया कुर्सियां डा दांगे। थोनू तो बस चार छिलना दे ही थोड़े प्यो नू कितों चार बच ना जान। राणी का जवाब सुन के जग्गा खसियानी जी हासी बन लिया, देख ला पुत लिख ला। मां दे चेहरे वाल देख के रवि झट बोलिया, मां ये नहीं हुंदा, आरएसपीपी का मतलब हुंदा बंदियां दी आपां टेक केयर चंगी तरह करनी आ, उन्हां दी सिटिंग, उन्हां दा स्नैक्स, उन्हां दा ड्रिंक, यू नो आरएसपीपी ये हुंदा ना भाई। ये नहीं गल मंगने वाले कार्डा ते प्रौहणे दी गिणती दा काम चल पिया तां लिख के भेजता भी दस्यो किन्ने जणे आउणे। आथणे कोर्ट वाले दी नूंह दा फोन आ गया, हैलो भूआ जी सत श्री अकाल। हां भाई सत श्री अकाल, आ कार्ड से तुसी की लिखता है मेरे आले दे तो सरदार जी दा उसे हुए बैठे ने, क्यों तुसी लिखता किन्ने बंदे दसो, दो आउण दो असीं आईए, साढ़े तीन जवाक ने, कित्थे छड्ड के आवांगे असीं तां पंजे आवांगे, नहीं असीं आउणा नहीं, इह गुस्से हुए बैठे ने। ना भाई तुसी सारे आयो, प्रौहणा थोड़ा गुस्से करना। कोल बैठा सी जग्गा कहिंदा पाता हो गया काम ठीक है, कार्डां दा काम निबड़िया, लोग बाकी कमां कारां च लभ गए, कार्ड बंडते ते घर दा होर समान लड्डू शक्कर पारे मठियां पकौड़ियां बूंदियां समोसे बेसन निक सुक घरे बुढ़िया ने बना लिया। अगले दिन सवेरे टेंट लाउण वाले आ गए, टेंट लाउंदिआं जग्गे दे ख्याल च आवे जे तां थले बछा लिया हरा जिहा फर्श चार पैसे बन गए, जे इन्हां ने लक्कड़ दा फर्श लवा लिया, जे मैं उरे ना रहा इन्हें फर्श राणी ने लक्कड़ वाला लवाउणा क्योंकि इत्थे इहदी अड्डी वज्जणी आ ਤੇ ਖਰਚਾ ਜਾਣਾ ਬਾਅਦ। ਰਾਣੀ ਜਾ ਕੇ ਤੁਸੀਂ ਐਂ ਕਰੋ ਜੀ ਬਾਰਡਰ ਤੋਂ ਦੁੱਧ ਲਿਆਓ ਨਾਲੇ, ਉੱਥੇ ਬਾਰਡਰ ਤੋਂ ਦੁੱਧ ਸਸਤਾ ਨਾਲੇ ਤੇਲ ਪਵਾ ਲਿਓ ਗੱਡੀਆਂ ਚ। ਨਾ ਪਹਿਲਾਂ ਮੈਂ ਟੈਂਟ ਵਾਲਿਆਂ ਕੋਲ ਨਾ ਖਰਚ ਮਾ ਟੈਂਟ ਲਵਾ ਲਓ, ਨਾ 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 ਤੁਸੀਂ ਜਾਓ ਨਾਲ। ਘਰਾਂ ਚ ਦੋ ਅੰਕਲ ਸੀ, ਉਹਨਾਂ ਜਾ ਕੇ ਅੰਕਲ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਾਈ, ਆਪਾਂ ਬਾਰਡਰ ਤੇ ਜਾਣਾ ਸੀ, ਕੀ ਕਰਨਾ ਨਾਲ ਚੱਲਿਓ, ਮੈਂ ਦੁੱਧ ਲੈ ਆਉਣਾ ਆਪਣੀ ਕੁੜੀ ਦਾ ਵਿਆਹ, ਫਿਰ ਇਕੱਠਾ ਦੁੱਧ ਆਜੂ, ਨਹੀਂ ਤਾਂ ਮੈਨੂੰ ਪੰਜ ਚਾਰ ਗੈਲਣਾ ਹੀ ਲੈ ਕੇ ਆਉਣੀ ਆਪਣੀ, ਜੇ ਨਾਲ ਤੁਸੀਂ ਤਿੰਨ ਜਣੇ ਬਹਿ ਜਾਓ ਚੰਗਾ, ਐਂ ਕਰ ਫਿਰ ਸੁਲੱਖਣ ਨੂੰ ਵੀ ਲੈ ਚੱਲਦੇ ਆ, ਪਰਲੇ ਘਰ ਵਾਲੇ ਨੂੰ ਸੁਲੱਖਣ ਸਿਆ। ਹਾਂ ਕਿਵੇਂ ਆ, ਆ ਚੱਲੀਏ ਮਾੜਾ ਜਿਹਾ ਬਾਰਡਰ ਤੇ। ਬਾਰਡਰ ਤੇ ਮੈਂ ਕੀ ਕਰਨਾ ਬਾਰਡਰ ਤੇ, ਆਹ ਮੁੰਡੇ ਦੇ ਨਾਲ ਜਾਣਾ ਜੀ ਅੱਗੇ ਦੇ, ਧੀ ਧਿਆਣੀ ਦਾ ਵਿਆਹ, ਪੰਜ ਗੈਲਣਾ ਦੋਤੀਆਂ ਬਚ ਜਾਣੀਆਂ। ਨਾ ਪੰਜ ਗੈਲਣਾ ਤਾਂ ਮੈਂ ਲੈ ਆਊਂ, ਵੀਰਾਂ ਦੇ ਕੇਨ ਛੇ ਜਿਹੜੇ ਮੈਂ ਚੱਕਣੇ ਨੇ ਇਹਨੂੰ ਲੈ ਕੇ ਦੇਣੇ ਪੈਣੇ ਨੇ, ਨਹੀਂ ਮੈਂ ਨੀ ਜਾਂਦਾ ਭਾਈ ਸਾਹਿਬ, ਬਾਰਡਰ ਤੇ ਅਮਰੀਕਾ ਵਾਲੇ ਫੜ ਲੈਂਦੇ ਆ ਮੈਨੂੰ ਤਾਂ। ਜਲੱਖਣ ਖੜੇ ਪੈਰ ਹੀ ਚੱਕਰ ਪਾ ਗਿਆ, ਪੰਜਾਬ ਦੀ ਮੰਗ ਵਾਂਗੂ ਛੇ ਵੀਰਾਂ ਦੇ ਪੈਸੇ ਮੈਂ ਦਊ, ਹੋਰ ਉਹਨੇ ਦਾ ਫਿਰ ਗੈਲਣਾ ਸੀ ਬਣਨੇ, ਤਾਂ ਫਿਰ ਤੁਸੀਂ ਜਾਇਓ, ਮੈਂ ਜ਼ਰੂਰ ਬੈਠਾ, ਮੈਂ ਤਾਂ ਸੇਕਦਾ ਧੁੱਪ ਨਾਲੇ, ਸਵੇਰ ਦਾ ਰੇਡੀਓ ਲਾਇਆ ਹੋਇਆ 1550, ਮੈਂ ਤਾਂ ਜਾਂਦਾ ਨੀ ਜਿਹਨਾਂ ਨਾਲ। ਚਲੋ ਤਿੰਨੇ ਅੰਕਲ ਲੱਦ ਲਏ ਬਹਿੰਦੇ ਚ, ਬਹਿੰਦੀ ਸਾਰੇ ਗੱਲਾਂ ਕਰੋ ਜੇ ਅੰਕਲ ਨੂੰ ਖਰਚਾ ਤਾਂ ਬੁੜੀਆਂ ਨੇ ਬਥੇਰਾ ਕਰਾ ਦੇਣਾ ਵਿਆਹ ਤੇ, ਪਰ ਇਹੋ ਜਿਹਾ ਖਰਚਾ ਚੁੱਕਦਾ ਨੀ ਧੀ ਪੁੱਤ, ਚੱਲ ਮਾਂ ਪਿਓ ਦੇ ਕਹੇ ਤੇ ਵਿਆਹ ਕਰਾ ਲਓ, ਕਰਮ ਵਾਲਿਆਂ ਦੇ ਹੁੰਦੇ ਆ ਧੀ ਪੁੱਤ ਇਹੋ ਜਿਹੇ। ਮੱਲਾ ਸਾਡੀ ਧੀ ਨੇ ਤਾਂ ਸਾਰਾ ਕੁਛ ਸਾਡੇ ਸਿਰ ਤੇ ਬਾਪੂ ਜੀ ਛੱਡਤਾ, ਵੀ ਤੂੰ ਜਿੱਥੇ ਰਹੋਗੇ ਜਿਵੇਂ ਰਹੋਗੇ ਉਵੇਂ ਕਰਵਾ। ਕੁੜੀਆਂ ਦਾ ਹੀ ਫਿਕਰ ਹੁੰਦਾ ਕਿਸੇ ਗੈਰ ਨਾਲ ਖੜ ਮੁੰਡਿਆਂ ਦਾ ਸਰ ਜਾਂਦਾ, ਦੂਜੇ ਬਜ਼ੁਰਗ ਨੇ ਸੁਣਾ ਕੇ ਕਰਕੇ ਬਈ ਤੇਰੇ ਨੂੰਹ ਗੋਰੀ ਆ, ਆਪਾਂ ਉਈਓ ਕਹਿ ਦਿੰਦੇ ਹਾਂ ਵੀ ਗੋਰੀਆਂ ਠੀਕ ਨੀ ਹੁੰਦੀਆਂ, ਸਾਡੀ ਨੂੰਹ ਹੈ ਲੱਗਦਾ ਵੀ ਗੋਰੀ ਆ, ਆਪਣਿਆਂ ਤੋਂ ਵੀ ਵੱਧ ਹੋ, ਇੰਨੀ ਸਾਊ ਹੈ। ਬਥੇਰੀਆਂ ਚੰਗੀਆਂ ਕਈ ਗੋਰੀਆਂ ਵੀ ਬਜ਼ੁਰਗਾਂ ਨਾਲ ਗੱਲਾਂ ਕਰਕੇ ਜੱਗੇ ਨੂੰ ਕੁਝ ਦੇਰ ਟੈਂਟ ਵਾਲੇ ਭੁੱਜੇ, ਅਮਰੀਕਾ ਤੋਂ ਮੁੜ ਕੇ ਆਏ ਤਾਂ ਟੈਂਟ ਵਾਲੇ ਲੱਗੇ ਹੋਏ। ਜੱਗਾ ਭੱਜ ਕੇ ਅੰਦਰ ਗਿਆ ਵੀ ਸ਼ਕੀਰੀ ਕੱਢੀਏ ਪਹਿਲਾਂ, ਬੱਲੇ ਗੱਡੀ ਤੁਰੇ ਜਾਂਦੇ ਹੋ ਲਾਈ ਜਾਂਦੇ ਹੋ ਰੌਣਕ, ਕਿਹੜਾ ਪਿੰਡ ਆ ਪਿੱਛੋਂ, ਆਹੀ ਆ ਹੁਣ ਤਾਂ ਸਾਰੀ ਟੈਂਟ ਲਾਉਂਦਿਆਂ ਚੋਂ ਇੱਕ ਬੋਲਿਆ, ਉਹਦੇ ਮੱਥੇ ਚੋਂ ਤਤੀਰੀ ਉਹਨੇ ਪੂਰੀ ਐਨ ਕੈਮ ਕਰਕੇ ਥੱਲੇ ਸਿੱਟੀ, ਹੱਥ ਐਨ ਤੇਸੇ ਨੂੰ ਘੁਮਾਇਆ, ਇਹ ਆਪਣਾ ਪਿੰਡ ਆ ਬਸ। ਨਾ ਨਾ ਪਿੱਛੋਂ ਕਿਹੜਾ ਪਿੰਡ ਹੈ, ਮੋਗੇ ਦੇ ਆ ਬਾਈ, ਵੇਖਦਾ ਪੇਂਡੂ ਉਹ ਮੋਗਾ ਖਾਸ ਕੇ ਨੇੜੇ ਤੇਰੇ ਪਿੰਡ ਹੈ। ਪਹਿਲੇ ਨੇ ਬੁੜਬੁੜ ਕੀਤੀ, ਜੱਗੇ ਨੇ ਸੁਣੀ, ਦੂਜੇ ਖੋਸਾ ਪਿੰਡ ਆ, ਬੱਲੇ ਉੱਥੇ ਤਾਏ ਦਾ ਮੁੰਡਾ ਮੇਰਾ ਵਿਆਹਿਆ ਹੋਇਆ, ਚਾਹ ਚੂ ਪੀਤੀ ਰਾਣੀ, ਚਾਹ ਲਿਆ ਨਾਲ ਲੱਡੂ ਲਿਆ, ਇਹਦਾ ਮੁੰਡੇ ਆਪਣੀ ਸਕੀਰੀ ਚੂਨ ਹੈ। ਜੱਗੇ ਨੂੰ ਆਇਆ ਸੀ ਵੀ ਖਰਚਾ ਘੱਟ ਹੋ, ਕੋਈ ਤੁਸੀਂ ਚਾਹ ਚੂ ਨੂੰ ਰਹਿਣ ਦਿਓ, ਤੁਹਾਡਾ ਭਰਾ ਦੂਜੇ ਖੋਸੀ ਵਿਆਹਿਆ ਹੋਊ, ਨਾਲੇ ਅਸੀਂ ਆਪਦੇ ਪਿੰਡ ਦੀਆਂ ਕੁੜੀਆਂ ਵਿਆਹਣੀਆਂ ਛੱਡੀਆਂ ਵੀ ਹੈ। ਉਹਨੇ ਕਿਹਾ ਇਹ ਕਿਵੇਂ ਹੋ ਸਕਦਾ, ਨਾ ਇਸ ਤਰ੍ਹਾਂ ਹੁੰਦਾ ਜੀ, ਨਾਲੇ ਟੈਂਟ ਲਵਾਉਂਦੇ ਅਗਲੇ, ਨਾਲੇ ਪੈਸੇ ਘੱਟ ਦਿੰਦੇ ਆ, ਨਾਲੇ ਜੀਜੇ ਪੜਦੇ ਆ, ਅਸੀਂ ਇਹਦੇ ਕੁੜੀਆਂ ਹੀ ਛੱਡਤੀਆਂ ਵਿਆਹਣੀਆਂ। ਇਹ ਕਿਹੜੀ ਗੱਲ ਆ, ਤੁਸੀਂ ਆਪਣੇ ਪਿੰਡ ਦੇ ਮੁੰਡੇ ਸਾਡੇ ਪਿੰਡ ਵਿਆਹ ਦੋ ਯਾਰ, ਐ ਭੱਜੋ ਤਾਂ ਨਾ। ਚਾਹ ਪਿਉਣ ਰਿਵਾਜ ਜੱਗਾ ਕਹਿੰਦਾ, ਅੱਛਾ ਹੁਣ ਕੋਈ ਫਿਕਰ ਨਹੀਂ, ਘਰ ਦੇ ਬੰਦੇ ਹੋ, ਐ ਦੱਸ ਬਈ ਆ ਜਿਹੜਾ ਦੂਜਾ ਫਰਸ਼ ਪਾਉਣਾ ਇਹਦਾ ਖਰਚਾ ਕਿੰਨਾ ਕਹੂ। ਖਰਚਾ ਜੀ ਤੁਹਾਨੂੰ ਪਹਿਲਾਂ ਦੱਸਿਆ ਹੀ ਸੀ ਵੀ ਥੱਲੇ
ਰੱਗ ਦਾ ਇੰਨਾ ਤੇ ਲੱਕੜ ਦੇ ਫਰਸ਼ ਦਾ ਇੰਨਾ, ਨਾ ਯਾਰ ਤੂੰ ਐ ਨਾ ਕਰ, ਸਗੀਰੀ ਵਾਲੀ ਗੱਲ ਕਰ, ਐ ਨਾ ਕਰ, ਚੰਗਾ ਫਿਰ ਜਿਹੜਾ ਕੋਈ ਮਰਜ਼ੀ ਦੇ ਦਿਓ। ਆਹੀ ਡਰ ਸੀ ਮੈਨੂੰ ਵੀ ਤਾਂ ਲੱਡੂ ਖਿਲਾਉਣਾ ਨਾਲ ਚਾਹ ਦੀ ਘੁੱਟ ਦੇਣੀ ਹੈ ਤੇ ਮੁੰਡੇ ਤਾਏ ਦਾ ਵਿਆਹ ਕੇ ਤੇ ਸਾਲਿਆਂ ਥੱਲੇ ਸਾਨੂੰ ਰੱਖਣਾ, ਨਾਲੇ ਤਾਂ ਪੈਸੇ ਘੱਟ ਦੇਣੇ। ਗੱਲਾਂ ਕਰਦੇ ਕਰਦੇ ਰਿਸ਼ਤੇਦਾਰ ਰਿਸ਼ਤੇਦਾਰ ਵਧੀਆ ਮਿਲ ਗਿਆ ਆਪਾਂ ਨੂੰ, ਸਕੀਰੀ ਚੋਂ ਕਰਾਇਆ ਕਿਸੇ ਨੇ ਰਿਸ਼ਤਾ। ਅੱਜ ਕੱਲ੍ਹ ਤਾਂ ਨਿਆਣੇ ਆਪ ਲੱਗ ਕੇ ਦੱਸਦੇ ਹੀ ਨਹੀਂ, ਪਤਾ ਨਹੀਂ ਕਾਲੀ ਚਿੱਟੀ ਜਿਹੜੀ ਮਰਜ਼ੀ ਲਿਆਉਣ। ਬਜਟ ਖਰਚਾ ਤਾਂ ਬਾਈ ਖਾਸਾ ਹੋ ਗਿਆ, ਹੁਣ ਜਿਵੇਂ ਭੱਜ ਨੱਠ ਹੈ, ਸਰਦਾਰਨੀ ਤੇਰੀ ਵਾਲੀ ਤਾਂ ਪਚੱਕਵੇ ਪੈ ਰਹੀ ਆ। ਚੱਲ ਖਰਚੇ ਨੂੰ ਕੀ ਹੈ, ਖਰਚੇ ਦਾ ਨੀ ਕੋਈ ਰੌਲਾ ਹੁੰਦਾ, ਜਵਾਕ ਕਹਿਣੀ ਤੇ ਹੋਣ। ਨਾਲੇ ਸਾਡੀ ਕੁੜੀ ਦੀਆਂ ਸਹੇਲੀਆਂ ਨੇ ਆਪਣੀ ਮਰਜ਼ੀ ਨਾਲ ਕਿਹਾ ਸਾਡੀ ਕੁੜੀ ਨੇ ਸਾਡੇ ਸਿਰ ਤੇ ਗੱਲ ਕਰ ਵੀ ਬਾਪੂ ਤੂੰ ਲੱਭ ਕੇ ਦੇ। ਬੈਂਚ ਚ ਸਟੋਵ, ਕੜਾਹੀਆਂ, ਪਤੀਲੇ, ਭਾਂਡੇ ਟਾਂਡੇ ਹੋਰ ਆ ਗਿਆ, ਹਲਵਾਈ ਵੀ ਆ ਗਿਆ, ਰੂਬੀ ਦੀਆਂ ਸਹੇਲੀਆਂ ਆ ਗਈਆਂ, ਸਜਾਵਟ ਕਰਤੀ, ਟੈਂਟ ਲੱਗ ਗਿਆ, ਜੱਗਾ ਉਹਨਾਂ ਕੋਲ, ਤੁਸੀਂ ਰੋਟੀ ਖਾ ਲੈਂਦੀ ਆ ਭਾਈ ਜਿਹੜੀ ਤੁਸੀਂ ਪੈ ਜਾਓ ਸਵੇਰੇ ਦੇ, ਉੱਠੇ ਹੋਏ ਹੋ, ਥੱਕੇ ਹੋਏ, ਕੱਲ੍ਹ ਨੂੰ ਤੁਸੀਂ 4 ਵਜੇ ਹਾਲੇ ਕਿੱਥੇ ਪੈਣਾ, ਤੇਰੀ ਮਾਸੀ ਨੇ ਆਉਣਾ ਏਅਰਪੋਰਟ ਤੇ, 11 ਦੀ ਫਲਾਈਟ ਆ ਟੋਰਾਂਟੋ ਤੋਂ, ਉਹ ਲਿਆਉਣੀ ਹੈ। ਮਾਸੀ ਟੈਕਸੀ ਚਾਹੇ ਮੈਂ ਚਲੀ ਜਾਂਦੀ, ਮੇਰੀ ਫਰੈਂਡ ਉੱਥੇ ਜਾਂਦਾ ਗਾ, ਤੁਹਾਡੇ ਵਾਸਤੇ ਪੀਜ਼ਾ ਮੰਗਾ ਦਿੰਦਾ ਮੈਂ, ਤੁਸੀਂ ਰੋਟੀ ਖਾ ਕੇ ਪਾ। ਡੈਡ ਪੀਜ਼ਾ ਨਹੀਂ, ਨੋਟ ਈਟਿੰਗ ਪੀਜ਼ਾ, ਵਿਲ ਗੋ ਫਾਰ ਡਾਈਨ ਆਊਟ। ਅੱਛਾ ਤੂੰ ਵੀ ਪਾਏਗੀ ਖਰਚੇ। ਅੱਛਾ ਆ ਡੈਕੋਰੇਸ਼ਨ ਵਾਲੀਆਂ ਸਾਰੀਆਂ ਜਿਹੜੀਆਂ ਪੰਜਾਬੋਂ ਲੈਂਦੀਆਂ ਉਹ ਨਹੀਂ ਟੰਗੀਆਂ, ਦੂਜੀਆਂ ਜਿਹੜੀਆਂ ਸੁਰਮੇ ਰੰਗੀਆਂ ਲੈਂਦੀ ਆ, ਹੁਣ ਸੁਨਹਿਰੀ ਟੰਗੀ ਬੈਠੀਆਂ ਉਹ ਡੈਡੀ ਮੈਚ ਨਹੀਂ ਹੋਈਆਂ। ਬਸ ਡੈਡੀ ਨੂੰ ਕਰਿਓ ਮੈਚ, ਫਲੋਰ ਦੇ ਨਾਲ ਮੈਚ ਡੈਡੀ ਨੂੰ ਹੀ ਕਰ ਦਿਓ। ਰਾਤ ਨੂੰ ਗਿਆ ਤੇ ਸਾਲੀ ਆ ਗਈ, ਸਾਲੀ ਨੇ ਆਉਂਦੇ ਹੀ ਧੂਤ ਕੜਾ ਪਾਤਾ। ਉਹ ਆ ਕੇ ਰਾਣੀ ਨੂੰ ਕਹੇ ਦੀਦੀ ਜਿਹੜੀ ਬਿਊਟੀਸ਼ੀਅਨ ਨੇ ਰੂਬੀ ਨੂੰ ਤਿਆਰ ਕਰਨਾ, ਮੈਂ ਵੀ ਉਹਦੇ ਤੋਂ ਤਿਆਰ ਹੋਣਾ, ਮੈਂ ਤੇਰੀ ਛੋਟੀ ਭੈਣ ਆ। ਮੈਂ ਇੱਕ ਆਹ ਵੀ ਖਰਚਾ ਪਾਊ ਕੁੜੀ ਦੇ ਨਾਲ ਤਿਆਰ ਹੋਣ ਨੂੰ ਫਿਰਦੀ ਹੈ। ਦੀਦੀ ਕੱਲ ਨੂੰ ਭਾਰਾ ਸੂਟ ਪਾਵਾਂ ਕਿ ਹਿਸਾਬ ਸਿਰ ਦਾ ਹੀ ਜੋਖ ਕੇ ਪਾਲਾ, ਤੁਸੀਂ ਕੀ ਜੀ ਬੜਬੜ ਕਰੀ ਜਾਂਦੇ। ਉਹ ਮੈਂ ਨਹੀਂ ਕਹਿੰਦਾ ਬਾਬਾ ਕੁਛ, ਮੈਂ ਨਹੀਂ ਕਹਿੰਦਾ, ਮੈਂ ਕੀ ਕਹਿਣਾ, ਇੰਨੇ ਸਾਲਾਂ ਬਾਅਦ ਸਾਲੀ ਆਈ ਹੈ, ਧੂਤਕੜਾ ਪਾਓ ਜਿੰਨਾ ਪਾਉਣਾ, ਫਿਰ ਮੈਂ ਤਾਂ ਪੈਂਦਾ ਹੈ। ਅੱਕੇ ਜੱਗਾ ਉੱਠ ਖੜਿਆ, ਹਲਵਾਈਆਂ ਨਾਲ ਸਬਜ਼ੀਆਂ ਦੂਜੇ ਨੂੰ ਸਵੇਰੇ ਉੱਠ ਕੇ ਬਣਾਈਆਂ, ਤੇ ਕੀਰਤਨੀ ਸਮਾਪਤੀ ਤੋਂ ਬਾਅਦ ਤੇ ਭਾਂਡੇ ਟਿੰਡੇ ਸਾਂਭ ਕੇ 4 ਵਜੇ ਜੱਗੇ ਹੋਰ ਹੀ ਬੈਠੇ ਸੀ। ਕੈਦਗੀਰੀ ਵਾਲੇ ਭਿੰਦੇ ਹੁਣੀ ਆ ਗਏ, ਉਹਨਾਂ ਨਾਲ ਉਪਰਾ ਪਰਿਵਾਰ ਸੀ, ਇੱਕ ਜੋੜਾ, 2 ਬੱਚੇ, 4 ਜਣੇ। ਉਹ ਭਿੰਦਾ ਬੋਲਿਆ ਇਹ ਮੇਰੇ ਸਾਹਿਬ ਨੇ, ਉਹਨਾਂ ਦਾ ਟੱਬਰ ਆ। ਮੈਂ ਕਿਹਾ ਵਿਆਹ ਚੱਲਣਾ ਗਾ ਭਣੂਈਏ ਦੇ ਭਾਣਜੀ ਦੇ, ਤੁਸੀਂ ਵੀ ਨਾਲੇ ਬੈਠੋ, ਨਾਲੇ ਬਿਠਾ ਲੈਂਦੇ ਇਹ ਕਾਹਨੂੰ ਪਿੱਛੇ ਰਹਿਣ ਸੌਕਣ ਵਾਂਗੂ, ਇਹ ਵੀ ਜੱਗੇ ਦੀ ਧੂਣੀ ਤੇ। ਜੱਗੇ ਨੇ ਮਨ ਚ ਕਿਹਾ ਧੰਨ ਭਾਗ, ਫਿਰ ਤਾਂ ਰੌਣਕ ਬਣ ਜੂ। ਜੱਗੇ ਨੇ 4 ਹੋਰ ਜੋੜ ਲਏ, ਕਹਿੰਦਾ 200 ਆਹ ਬਣ ਗਿਆ, $50 ਪਲੇਟ ਦੇ ਨੇ। ਚਾਹ ਪੀਂਦਿਆਂ ਜੱਗਾ ਬੋਲਿਆ ਤੁਸੀਂ ਨਹਾ ਧੋ ਲਓ, ਥੱਕੇ ਹੋਵੋਗੇ, 12 ਘੰਟੇ ਦਾ ਸਫ਼ਰ ਹੈ, ਫਿਰ ਰੋਟੀ ਪਾਣੀ ਛੱਡ ਕੇ ਤੁਹਾਨੂੰ ਬੋਤਲ ਚ ਛੱਡ ਕੇ ਆਉਣਾ। ਉੱਚੀ ਦੇ ਕੇ ਘਰ ਵਾਲੀ ਨੂੰ ਸੁਣਾ ਕੇ ਕਿਹਾ ਵੀ ਘਰ ਵਾਲੀ ਦਾ ਭਾਈ ਲੱਗਦਾ, ਦੱਸਾਂ ਨਾ ਰਹਿਣਾ ਤਾਂ ਮੈਂ ਆਪਣੇ ਸਾਲੀ ਦੇ ਘਰੇ ਹੈ, ਮੋਟਲ ਚ ਨਹੀਂ ਰਹਿਣਾ, ਸਵੇਰੇ ਬਹੁਤ ਔਖਾ ਹੈ। ਮੈਂ ਵੀ ਇਹੀ ਕਹਿਣਾ, ਮੈਂ ਤੇਰੀ ਭੈਣ ਨੂੰ ਕਿਹਾ ਸੀ ਵੀ ਸਾਰੇ ਰਿਸ਼ਤੇਦਾਰ ਰਹਿੰਦੇ ਨੇ, ਪਰ ਇਹਨੇ 4 ਬੁੱਕ ਕਰਾਉਣੇ ਕਮਰੇ। ਅੱਛਾ ਜੀਜਾ 4 ਕਰਾ ਦੇ ਬੁੱਕ, ਪਤਾ ਜੱਗੇ ਨੂੰ ਵੀ ਸੀ ਬੁੱਕ ਨਹੀਂ ਸੀ ਕਰਾਏ, ਕਿਹਾ ਸੀ ਵੀ ਜੇ ਖੜੇ ਪਰ ਬੰਦੇ ਕਮਰਿਆਂ ਦੀ ਲੋੜ ਪੈ ਗਈ, ਕਹਿੰਦੇ ਦੀ। ਉਹ ਕਹਿੰਦਾ ਸਾਡੇ ਕਿਹੜਾ ਇੱਥੇ ਮੇਲਾ ਲੱਗਿਆ ਹੈ, ਸਰੀ ਚ ਮੋਟਲ ਖਾਲੀ, ਉਹ ਪਹਿਣੇ ਜਦ ਮਰਜ਼ੀ ਆ ਜੀ ਪਾ ਦਾਂਗੇ। ਦਸਾਂ ਸਿੱਧੇ ਹੀ ਸੀ, ਕਿੰਗ ਜੋਰਜ ਵਾਲੇ ਸਾਰਾ ਭਾਈਚਾਰਾ ਹੀ ਹੈ। ਰੋਟੀ ਤਾਂ ਫਿਰ ਖਾ ਕੇ ਜਾਓ ਪਿੰਦੇ ਆ, ਇਉਂ ਨਾ ਕਰਿਓ, ਰੋਟੀ ਖਾ ਜਾਓ, ਦੁਪਹਿਰ ਦੀਆਂ ਸਬਜ਼ੀਆਂ ਬਹਾ ਤੇਰੇ ਜੀਜਾ, ਦੁਪਹਿਰ ਵਾਲੀਆਂ ਸਬਜ਼ੀਆਂ ਸਾਨੂੰ, ਇਉਂ ਕਰੋ ਜੀ ਤੁਸੀਂ ਤਾਜ਼ੇ ਪੀਜ਼ੇ ਮੰਗਾ ਕੇ ਦਿਓ ਮੇਰੇ ਭਾਜੀ ਨੂੰ। ਹੌਲੀ ਦੇ ਕੇ ਰਾਣੀ ਨੇ ਕਿਹਾ ਹਾਂ ਤੂੰ ਮੰਗਾ ਲਾ, ਬਾਕੀਆਂ ਨੇ ਜਿਹੜੀ ਸਬਜ਼ੀ ਦਾਲ ਖਾਧੀ ਇਹ ਨਹੀਂ ਖਾ ਸਕਦੇ, ਇਹ ਖਾਸ ਹੈ। ਗੱਲਾਂ ਕਰਦੇ ਕਰਦੇ ਚੰਗਾ ਹੁਣ ਇੱਥੇ ਆਲੇ ਦੁਆਲੇ ਰਿਹੋ ਨਾ ਜੀਜਾ, 3 ਦਿਨ ਤਾਂ ਅਸੀਂ ਬਿਸਲਰ ਵਿਕਟੋਰੀਆ ਘੁੰਮ ਕੇ ਆਉਣਾ, ਵਿਆਹ ਵਾਲੇ ਦਿਨ ਤੋਂ 2 ਦਿਨ ਪਹਿਲਾਂ ਆ ਜਾ। ਗੱਲਾਂ ਚੱਲ ਪਈਆਂ, 2 ਦਿਨ ਦੀ ਛੁੱਟੀ, ਸੋਮਵਾਰ ਜੱਗੇ ਦੀ ਭੈਣ ਤੇ ਭਣੂਈ ਆ ਗਏ, ਮੰਗਲਵਾਰ ਰਿਸ਼ਤੇ ਆ ਗਏ ਹੋਰ ਆ ਗਏ, ਬੁੱਧਵਾਰ ਭੱਠੀ ਤਪ ਗਈ, ਲੇਡੀ ਸੰਗੀਤ ਵਾਸਤੇ 200 ਔਰਤਾਂ ਨੂੰ ਸੱਦਾ ਭੇਜਿਆ, 400 ਆ ਗਈ ਖਾ ਕੇ ਕਰਿਆਟੀ, ਜਦ ਉੱਪਰ ਦੀ ਜਲੇਬੀਆਂ ਤੇ ਚਾਹ ਦੀ ਕੱਟ ਸ਼ਕੀ, ਕੈਲਰੀਆਂ ਵੱਧ ਗਈਆਂ, ਨਾਲ ਬੇਸਣ ਤੇ ਮਿੱਠੇ ਨੇ, ਧੂਤਕੜਾ ਪਵੇ, ਧੂਤਕੜਾ ਕਾਹਦਾ ਪਵੇ, ਭੱਜ ਭੱਜ ਕੇ ਜਾਣ ਥੱਲੇ ਜਿਹੜਾ ਫਲੋਰ ਲਿਖਦਾ ਜਾਵੇ, ਕੂਰ ਪਰਲੇ ਬੰਨੇ ਜੱਗਾ ਖੜਾ ਕਰੇ। ਇਹਨਾਂ ਨੇ ਅੱਜ ਜੇ ਫਰਸ਼ ਤੋੜਤਾ, ਖੋਸੇ ਵਾਲੇ ਨੇ ਫਰਸ਼ ਵੀ ਮੇਰੇ ਖਾਤੇ ਪਾਉਣਾ, ਇੰਨੀ ਗੱਲ ਕਰਦਾ ਹੀ। ਪਿੱਛੋਂ ਛੋਟਾ ਭਾਈ ਆ ਗਿਆ ਬੌਂਦਲੇ ਨੂੰ ਦੇਖਦਾ, ਮੰਗਾ ਬੜੇ ਭਾਈ ਜਿੰਨੀ ਮਰਜ਼ੀ ਕਿਰਸ ਕਰ ਲਾ, ਖੂਹ ਦੀ ਮਿੱਟੀ ਖੂਹ ਨੂੰ ਲੱਗ ਜਾਣੀ ਹੈ। ਆਹ ਜਿਹੜੀ ਗੋਰੀ ਫਿਰਦੀ ਹੈ ਨਾ, ਆਹ ਗੋਰੀ, ਆਹ ਜਿਹੜੀ ਗੋਰੀ ਫਿਰਦੀ ਹੈ, ਰੜਕਾ ਕੇ ਕਿਹਾ ਨੂੰਹ ਨੂੰ।
ਇਹਨੇ ਲੈ ਜਾਣਾ ਸਾਰਾ ਕੁਛ ਝੰਬ ਕੇ, ਤੂੰ ਲਿਕਰ ਸਟੋਰ ਤੇ ਭੇਜ ਕੇ ਚਾਰ ਘੜੇ ਦਾਰੂ ਦੇ ਮੰਗਾ, ਐਵੇਂ ਨਾ ਇਕੱਠਾ ਜਾ ਹੋਈ ਚੱਲ। ਜੱਗੇ ਨੂੰ ਮੰਗੇ ਦੇ ਸੁਭਾਅ ਦਾ ਪੂਰਾ ਭੇਸ ਸੀ, ਇਦੋਂ ਪਹਿਲਾਂ ਮੰਗਾ ਕੋਈ ਹੋਰ ਪ੍ਰੋਜਬਲ ਦਾ, ਜੱਗਾ ਖਿਸਕਣ ਲੱਗਿਆ ਕੋਈ ਜਣਾ ਭੱਠੀ ਵਾਲਾ ਵਾਲਾ, ਆਹ ਗੋਰੀ ਲੱਭਦੀ ਫਿਰਦੀ ਤੁਹਾਨੂੰ, ਕਿਹੜੀ ਗੋਰੀ ਆ? ਦੱਸਣ ਵਾਲੇ ਨੇ ਜੱਗੇ ਦਾ ਲਹਿਜਾ ਦੇਖ ਕੇ ਸੰਭਰ ਕੇ ਮੰਗਾ ਬੋਲਿਆ, ਇੱਕ ਹੀ ਗੋਰੀ ਆ, ਰਵੀ ਵਾਲੀ ਹੋਰ ਕੌਣ? ਪਿਛਲੇ ਘਰ ਵਾਲੀ ਦੀਸਾ ਆਈ ਹੋਈ ਆ, ਗੁਆਂਢ ਵਾਲੀ ਟਰੇਸੀ ਆਈ ਹੋਈ ਆ, ਰੂਬੀ ਦੀਆਂ ਸਹੇਲੀਆਂ ਆਈਆਂ ਹੋਈਆਂ ਨੇ, ਕੱਲੀ ਕੱਲੀ ਸ਼ਹਿਰ ਥੋੜਾ ਇੱਥੇ, ਰਵੀ ਦੀ ਘਰ ਵਾਲੀ ਤੇਰੀ ਕੁਛ ਨੀ ਲੱਗਦੀ, ਮੇਰੀ ਨੂੰਹ ਆ ਤੇਰੀ ਕੀ ਲੱਗਦੀ ਹੈ? ਵੇਹਨੇ ਆ ਕਿੰਨਾ ਕੁ ਚਿਰ ਲੱਗਦੀ ਹੈ, ਤੂੰ ਭੱਜਦਾ, ਤੂੰ ਦੇਖ ਸੇ ਬਣਦਾ ਕੀ ਹੈ, ਸ਼ਰਮ ਕਰਿਆ ਕਰ, ਨੂੰਹ ਆ ਆਪਣੀ। ਜੱਗਾ ਪਿੱਛੇ ਜਾ ਕੇ ਟੈਂਟ ਤੇ ਚਲ ਗਿਆ, ਮੂਹਰੇ ਮਸ਼ੈਲ ਕਰੀ, ਮਸ਼ੈਲ ਹਾਂ ਪੁੱਤ, ਡੈਡ ਪਨੀਰ ਪਕੌੜਾ ਇਜ਼ ਓਵਰ। ਮੁੱਕ ਗਏ? ਬਿਲਕੁਲ ਮੁੱਕ ਗਏ, ਕਿੰਨੀਆਂ ਕਰੇ ਦੀਆਂ ਨੇ ਬੁੜੀਆਂ, ਹੋਰ ਦੇ ਆਰ ਸੋ ਮੈਨੀ, ਦੇ ਆਰ ਕਮਿੰਗ ਆਫਟਰ ਐਂਡ ਆਫਟਰ। ਓ ਬਾਈ, ਓ ਬਾਈ, ਓ ਬਾਈ, ਹਾਕ ਮਾਰਦਾ ਬਾਹਰ ਨੂੰ ਚਲੇ ਗਿਆ, ਗਾਹਾਂ ਹਲਵਾਈ ਬੈਠਾ ਤਿਆਰ ਹੋਇਆ ਸਵਾਰ ਕੇ, ਉਹਨੇ ਚਾਹ ਪੀਤੀ ਹੋਈ ਸੀ ਨਾਲ ਪਾਊਡਰ ਛਕਿਆ, ਕਹਿੰਦਾ ਹਾਂ ਬਾਈ ਦੱਸ। ਕਹਿੰਦਾ ਪਕੌੜੇ ਮੁੱਕ ਗਏ ਯਾਰ ਬੁੜੀਆ, ਮੇਰੇ ਤਾਂ ਗਲ ਪੈ ਗਈ ਆ। ਉਹ ਕਹਿੰਦਾ ਪਨੀਰ ਤਾਂ ਨੀ ਹੈਗਾ, ਹੁਣ ਸੁਣ ਲੈ ਮੇਰੀ ਗੱਲ, ਦੂਜੇ ਹੈਗੇ ਜਿਹੜੇ ਚੀਨ ਵਾਲੇ, ਜਿਹਨਾਂ ਨੂੰ ਗੋਲ ਗੋਲ ਕਹਿੰਦੇ ਹੁੰਦੇ, ਕੀ ਕਹਿੰਦੇ ਨੇ ਚੀਨ ਵਾਲਿਆਂ ਨੂੰ? ਗੋਲ ਗੋਲ ਸਪਰਿੰਗ ਰੋਲ, ਤਲਦੇ ਉਹੀ ਤਲਦੇ, ਤੇ ਪਨੀਰ ਦਾ ਜੇ ਰੌਲਾ ਪਾਉਣ, ਪਨੀਰ ਦੀ ਜਗ੍ਹਾ ਉਹ ਵੀ ਹੈਗਾ ਆਪਣੇ ਕੋਲ ਜੁਗਾੜ ਦੂਜਾ, ਟੋਫੂ, ਟੋਫੂ ਨੂੰ ਸਿੱਟ ਵੱਢ ਕੇ। ਜਦੇ ਬੀਬੀਆਂ ਜਿਹੜੀਆਂ ਨਾਲ ਬਜ਼ੁਰਗ ਦੋ ਲੈਂਦੀਆਂ ਦੀ ਕੰਮ ਤੇ, ਆਂਟੀ ਹਾਂ ਭਾਈ ਵੱਢ ਦੋ ਟੋਫੂ, ਜਦੇ ਮਾਂ ਲੱਗ ਗਈ ਸਿੱਧੀ ਹੋਈ ਵੱਢ ਵੱਢ ਕੇ, ਫਿੰਗਰਸ ਵਾਂਗੂ ਉਂਗਲਾਂ ਵਾਂਗੂ ਟੋਫੂ ਸਿੱਟ ਕੇ ਵਿੱਚ ਬੇਸਣ ਦੇ, ਤੇ ਸਿੱਧੇ ਤੇਲ ਚ ਤਰਤੇ, ਆ ਕੇ ਮਿਸ਼ੈਲ ਨੂੰ ਕਹਿੰਦਾ ਆਲਾ ਪੁੱਤ, ਦੀਜ਼ ਆਰ ਪਕੌੜਾਸ, ਇਟ ਡਜ਼ਨਟ ਲੁੱਕ ਪਕੌੜਾਸ ਡੈਡ, ਕੁਛ ਵੀ ਆ ਤੂੰ ਨਾ ਰੌਲਾ ਪਾ, ਤੂੰ ਸ਼ਿਕਾ ਦੇ ਬਸ। ਜਾਨੂ ਦੇਖਿਆ ਵੀ ਬੁੜੀਆਂ ਕਈ ਦਾਰੂ ਪੀ ਫਿਰ, ਮੰਗੇ ਨੇ ਬੋਲਾਂ ਦੇ ਨਾਲ ਜੱਗੇ ਨੂੰ ਕਿਹਾ, ਇਹਨੂੰ ਪਤਾ ਅੰਦਰ ਜਿਹੜੀ ਦਾਰੂ ਬੋਦਕਾ ਪਈ ਸੀ ਉਹ ਕਿੱਧਰ ਗਈ? ਆਪਣੇ ਆਪਾਂ ਗੋਰੀਆਂ ਨੂੰ ਮਾੜੀਆਂ ਸਾਂਧਿਆ ਆਪਣੀਆਂ ਦੇਖ ਲੈ, ਕਿਵੇਂ ਧੂੰਦੀਆਂ ਨੇ ਆ ਦੇਖ ਲੈ, ਬੋਦਕੇ ਚ ਲਾਲ ਲਾਲ ਪਾ ਕੇ ਜੂਸ ਸੜਦੀਆਂ ਦੇਖ ਕਿਤਨੇ, ਅਸੀਂ ਨਿੱਤ ਬਹਿੰਦੇ ਹਾਂ, ਕਈ ਕਈ ਤਾਂ ਬੰਦਿਆਂ ਵਾਂਗੂ ਪੀਂਦੀਆਂ ਵਿਆਹ ਚ। ਗੰਢੇ ਕੱਟਦੀ ਇੱਕ ਆਂਟੀ ਬੋਲੀ ਜਿਹੜੀ ਨਾਲ ਆਈ ਸੀ ਹਲਵਾਈ, ਤੁਹਾਨੂੰ ਨੀ ਪਤਾ ਭਾਈ ਅਸੀਂ ਨਿੱਤ ਦੇਖਦੀਆਂ ਇਹਨਾਂ ਨੂੰ, ਬੰਦਿਆਂ ਤੋਂ ਵੱਧ ਪੀਂਦੀਆਂ, ਫਿਰ ਧੂਤਕੜਾ ਪਾਉਂਦੀਆਂ, ਫਿਰ ਬਾਹਰ ਗੱਡੀ ਦੀ ਚਾਬੀ ਦਾ ਰੌਲਾ ਪੈਂਦਾ, ਮੁੰਡਾ ਕਹਿੰਦਾ ਵੀ ਮੇਰੀ ਪੀਤੀ ਆ ਤੂੰ ਸੋਫੀਆਂ ਪੀ ਲੈ, ਬੁਰੇ ਖੜਕੇ ਉਹ ਕਹਿੰਦੀ ਆ ਨਾ ਤੂੰ ਫੜ, ਮੇਰੀ ਤੇਰੇ ਤੋਂ ਵੱਧ ਡੱਫੀ ਹੋਈ ਆ, ਮੈਨੂੰ ਘਮੇਰਾਂ ਆਉਂਦੀਆਂ। ਚੰਗੀ ਕਿਸਮਤ ਵਾਲਿਆਂ ਭਾਈ ਇਹੋ ਜਿਹੀਆਂ ਧੀਆਂ ਕਿਤੇ ਧਰੀਆਂ, ਜਿਹੜੀ ਤੇਰੇ ਘਰੇ ਧੀ ਹੈ ਆ ਦੇਖ ਲੈ, ਮਿਸ਼ੈਲ ਭੋਰਾ ਮੂੰਹ ਨੂੰ ਨੀ ਲਾਉਣ ਵਾਲੇ ਗੋਰੀ ਆ, ਆਹੋ ਤਾਂ ਅਸੀਂ ਤਾਂ ਕਹਿ ਰਹੇ ਹਾਂ, ਇਹੀ ਤਾਂ ਗੱਲ ਹੈ। ਜੱਗੇ ਨਾਲ ਗੱਲਾਂ ਕਰਦੇ ਕਰਦੇ ਰਾਤ ਨੂੰ ਸਾਰੀ ਦਿਹਾੜੀ ਰਾਤ ਲੰਘ ਗਈ, ਅੱਧੀ ਰਾਤ ਤੱਕ ਧੂਤਕੜਾ ਪਿਆ। ਅਗਲੇ ਦਿਨ ਮੰਗਣਾ ਬੈਂਕਟ ਹਾਲ ਸੀ, ਰੂਬੀ ਨੇ ਆਪ ਪ੍ਰਬੰਧ ਕਰ ਲਿਆ, ਮੰਗਣੇ ਤੇ ਸਾਰੇ ਆ ਗਏ, ਤੇ ਮੰਗਣੇ ਤੇ ਇੱਕ ਗੱਲ ਕੀਤੀ ਸੀ ਜੱਗੇ ਨੇ, ਵਿਚੋਲੇ ਨੂੰ ਕਹਿਤਾ ਵੀ ਜ਼ਿਆਦਾ ਡਮਿੰਟ ਨੂੰ ਬੱਸ ਤੁਰੂ ਨਾ, ਦਾਰੂ ਦੇ ਡੱਬੇ 5-6 ਲੈ ਆਇਓ ਨਾਲ, ਸਸਤੀ ਆ ਉੱਥੋਂ। ਇੱਧਰ ਜੱਗੇ ਨੇ ਅਲਟਰਨੇਟਿਵ ਨਾਲ ਕੀਤਾ ਸੀ, ਗੱਡੀ 'ਚ ਲੈ ਕੇ ਆਇਆ ਸੀ ਡੱਬੇ, ਪਰ ਮੋੜ ਨਹੀਂ ਕੀਤੀ ਹੋਈ ਸੀ। ਜਦੋਂ ਜੱਗੇ ਦੇ ਕੰਬਲਾ ਗ੍ਰੈਂਗ ਆਪਣੀ ਘਰ ਵਾਲੀ ਨਾਲ ਬੰਟੀ ਨਾਲ ਬੈਟੀ ਨਾਲ ਆ ਗਿਆ ਜੱਗਾ, ਉਹਦਾ ਨਾਲ ਤੁਰ ਪਿਆ, ਹਾਲ ਦੀ ਸਜਾਵਟ ਦੇਖੇ ਗ੍ਰੈਂਗ ਨੂੰ ਪਤਾ ਵੀ ਜੱਗਾ ਬਹੁਤ ਖੰਜੂਸੱਜਾ ਹੈ। ਆ ਤੈਂ ਪੈਸੇ ਬਹੁਤ ਨੀ ਖਰਚਦੇ, ਸਪੈਂਡ ਲੋਟਸ ਆਫ ਮਨੀ ਮੈਂ, ਜੱਗਾ ਪੁੱਲਾ ਇਸੇ ਵਾਸਤੇ ਮੈਂ ਜਿਉਣਾ, ਗ੍ਰੈਂਗ ਬਹੁਤ ਪੁਰਾਣਾ ਸਾਥੀ ਸੀ ਜੱਗਾ, ਹਾਲੇ ਵਿਆਹ ਕੇ ਆਇਆ ਸੀ, ਜੱਗੇ ਨੂੰ ਮਰ ਮਰ ਕੇ ਕੰਮ ਕਰਦੇ ਦੇ ਨੇ, ਗ੍ਰੈਂਗ ਨੇ ਉਹਨੂੰ ਮਜ਼ਾਕ ਕੀਤਾ, ਮਜ਼ਾਕ ਸਾਰੇ ਬੇਅਰ ਹਾਊਸ 'ਚ ਹਾਲੇ ਤੱਕ ਜਿਉਂਦਾ ਸੀ, ਉਹੀ ਗੱਲ ਚੱਲ ਪਈ। ਗ੍ਰੈਂਗ ਨੇ ਜੱਗੇ ਨੂੰ ਕਿਹਾ ਡੂ ਯੂ ਸਮੋਕ, ਕਹਿੰਦਾ ਨਾ, ਡੂ ਯੂ ਡਰਿੰਕ, ਨੋ, ਡੂ ਯੂ ਪਾਰਟੀ, ਨੋ, ਗਰਲਫ੍ਰੈਂਡ ਹੈਗੀ ਹੈ, ਨੋ, ਵਟ ਦਾ ਹੈਲ ਯੂ ਆਰ ਲਿਵਿੰਗ ਫਾਰ ਮੈਨ। ਉਸ ਤੋਂ ਬਾਅਦ ਐਡਾ ਰੌਲਾ ਪਿਆ ਜਿਉਣੇ ਨੇ, ਜੱਗੇ ਨੇ ਐਨਾ ਕੱਸਿਆ, ਜੱਗੇ ਨੂੰ ਸਾਰੇ ਕਹਿਣ ਲੱਗੇ ਤੂੰ ਜਿਉਣਾ ਕਾਹਦੇ ਲਈ ਆ ਜੱਗਿਆ। ਉਹ ਕਹਿੰਦਾ ਛੱਡੋ ਤੁਸੀਂ, ਤੁਸੀਂ ਇਹ ਨਾ ਆਰ ਗਏ ਹੋ ਗਏ, ਅਸੀਂ ਪੰਜਾਬੀ ਬੰਦੇ ਆ, ਇਹ ਨੀ ਗੱਲ ਹੋਏ। ਗ੍ਰੈਂਗ ਨੇ ਪ੍ਰਭਾਵਿਤ ਹੋਏ ਦੇਖਿਆ ਵੀ ਮੂਵੀ ਤੇ ਖਰਚ, ਸੋਨੇ ਦੀ ਕੁੜੀ ਕੋਲ ਮੁੰਦਰੀ ਜਿਹੜੀ ਉਹਦੇ ਵਿੱਚ ਹੀਰਾ, ਤੇ ਜੱਗੇ ਦਾ ਜੀ ਕਰੇ ਗ੍ਰੈਂਗ ਨੂੰ ਹੋਰ ਪ੍ਰਭਾਵਿਤ ਕਰੇ। ਜਦ ਮੁੰਦਰੀ ਤੋਂ ਉਹਦੀ ਰਸਮ ਹੋਣ ਲੱਗੀ ਕਿ ਜੱਗਾ, ਫਿਰ ਗ੍ਰੈਂਗ ਕੋਲ ਆ ਗਿਆ। ਜਦ ਰੂਬੀ ਨੇ ਮੰਗੇਤਰ ਦੀ ਉਂਗਲੀ ਮੁੰਦਰੀ ਪਾਈ, ਜੱਗਾ ਬੋਲਿਆ ਗ੍ਰੈਂਗ ਯੂ ਨੋ ਦੈਟ, ਬਟ ਦੈਟ ਇਜ਼ ਅ ਰੀਅਲ ਡਾਇਮੰਡ, ਆਈ ਸਪੈਂਡ $500 ਫਾਰ ਦੈਟ। $500 ਫਾਰ ਡਾਇਮੰਡ ਨੇ ਆਜ ਯੂਕੇ ਨੇ, ਯੈਸ $500 ਯੂ ਕੈਨ ਬਾਏ ਕ੍ਰਿਸਟਲ ਮੈਨ, ਨਾਟ ਡਾਇਮੰਡ।
ਸ਼ੁੱਡ ਬੀ 5000 ਡਾਲਰ ਚਲ ਓਏ ਤੈਨੂੰ ਕੀ ਗੱਲ ਕਰਦਾ ਮਜ਼ਾਕ ਕਰਦਾ ਤੂੰ ਮੇਰੇ ਨਾਲ 500 ਥੋੜਾ ਯੂ ਡੋਂਟ ਨੋ ਰੂਬੀ ਕੈਨਟ ਪੁੱਟ 500 ਡਾਲਰ ਪਰ ਰਿੰਗ ਯੂਰ ਮੈਨ ਡਸਨਟ ਨੋ ਯੈਸ ਹੈਵ ਅ ਡਰਿੰਕ ਮੈਨ ਗੱਲਾਂ ਕਰਦੇ ਕਰਦੇ ਜਾਨੂੰ ਪਿੱਛੋਂ ਦੂਜੇ ਆ ਗਏ ਧੂਤਕੜਾ ਪਾਉਣ ਵਾਲਾ ਕਿਵੇਂ ਆ ਜਗਿਆ ਬਾਲਾ ਖਰਚਾ ਹੋ ਗਿਆ ਵੇ ਤੇਰਾ ਵਿਆਹ ਤੇ ਦੀਵਾਲੀ ਦਿਵਾਲੀ ਸੀ ਮਿੱਤਰਾ ਤੂੰ ਤਾਂ ਹੁਣ ਆਇਆ ਸੂਤ ਫਿਰਦਾ ਨਾ ਉਦੀ ਬਣਿਆ ਘਰ ਵਾਲੀ ਤੇਰੀ ਦੇਖ ਉੱਚੀ ਅੱਡੀ ਤੇ ਸੈਂਟਲ ਪਾਈ ਫਿਰਦੇ ਆ ਨਾਲੇ ਕੱਪੜਾ ਦੇਖ ਕੁੜੀ ਦਾ ਪਤਾ ਹੀ ਨੀ ਲੱਗਦਾ ਤੇ ਮਾਂ ਦਾ ਵੀ ਮਾਂ ਕਿਹੜੀ ਆ ਤੇ ਕੁੜੀ ਕਿਹੜੀ ਆ ਮੈਨੂੰ ਲੱਗਦਾ ਸ਼ੈਂਤ ਲਾਈ ਵੀ ਹੋਵੇ ਤੇਰੇ ਘਰ ਵਾਲੇ ਦੀ ਜਾਓ ਯਾਰ ਤੁਸੀਂ ਪੀਣੀਆਂ ਪੀਓ ਨਹੀਂ ਪੀਣੀ ਨਾ ਪੀਓ ਵਿਆਹ ਹੋ ਗਿਆ ਵਿਆਹ ਤੋਂ ਬਾਅਦ ਦੂਜੇ ਦਿਨ ਦੀ ਰੋਟੀ ਹੋ ਗਈ ਦੂਜੇ ਦਿਨ ਦੀ ਰੋਟੀ ਤੋਂ ਬਾਅਦ ਬੈਠਾ ਬੈਠਾ ਘਰੇ ਸੋਚੇ ਕਹਿੰਦਾ ਵਿਆਹ ਤੋਂ ਦੂਜੇ ਦਿਨ ਐਡਮਿੰਟਨ ਦੇ ਵਿੱਚ ਰਿਸੈਪਸ਼ਨ ਦੀ ਪਾਰਟੀ ਦੀ ਜਾਣਾ ਸੀ ਉਹਨੂੰ ਐਂ ਲੱਗੇ ਵੀ ਯਾਰ ਆਹ ਤਾਂ ਮੈਂ ਤਾਂ 10 ਦਿਨ ਹੋ ਗਏ ਜਿੱਦਣ ਮੈਂ ਮਿਸ਼ੈਲ ਦੇ ਨਾਲ ਰੂਬੀ ਦਾ ਵਿਆਹ ਕੀਤਾ ਤੰਗੀ ਉਹ ਕੋਈ ਨਹੀਂ ਹੋਈ ਹਾਲਾਂਕਿ ਅਸੀਂ ਨੱਕ ਚੜਾਉਂਦੇ ਸੀ ਗੋਰੀ ਨੂੰਹਾਂ ਗੋਰੀ ਨੂੰਹਾਂ ਪਤਾ ਹੀ ਨਹੀਂ ਕਦ ਉਹ ਘਰੇ ਆ ਗਈ ਪਤਾ ਹੀ ਨਹੀਂ ਕਦ ਧੂਤਕੜਾ ਪਾਇਆ ਨਹੀਂ ਕਿਉਂਕਿ ਇਕੱਠ ਨਹੀਂ ਕੀਤਾ ਮੁੰਡਾ ਗੋਰੀ ਨਾਲ ਵਿਆਹ ਉਹਦਾ ਸੀ ਲੁੱਕ ਕੇ ਕਰਤਾ ਡੈਸਟੀਨੇਸ਼ਨ ਵੈਡਿੰਗ ਦਾ ਵੀ ਰੌਲਾ ਪੈਂਦਾ ਵੀ ਬਾਹਰ ਜਾ ਕੇ ਕਰਿਆ ਪਰ ਮਿਸ਼ੈਲ ਦੇ ਵਿਆਹ ਦਾ ਖਰਚਾ ਪੂਰਾ ਨਹੀਂ ਸੀ ਹੋਇਆ ਤੇ ਮਿਸ਼ੈਲ ਦੇ ਮੂੰਹ ਤੋਂ ਪਾਣੀ ਵੀ ਨਹੀਂ ਮਾਂ ਰਾਣੀ ਨੇ ਵਾਰਿਆ ਅੰਦਰ ਘੜਿੱਚ ਦੇ ਕੇ ਜਾ ਵੜੀ ਤੇ ਉਹਦੇ ਬਾਅਦ 10 ਦਿਨ ਬਾਅਦ ਮੂਵ ਹੋ ਗਏ ਬਾਹਰ ਰਹਿਣ ਲੱਗ ਗਏ ਵਿਆਹ ਤੋਂ ਅਗਲੇ ਦਿਨ ਰਮਿੰਟਨ ਵਾਲੇ ਦੀ ਭਰੀ ਭਰਾਈ ਬੱਸ ਘਰ 'ਚ ਲੰਚ ਵਾਸਤੇ ਆ ਗਈ ਤੇ ਟੋਰੋਂਟੋ ਵਾਲੇ ਪ੍ਰਾਹੁਣੇ ਵੀ ਸਾਰਿਆਂ ਨੂੰ ਕਹਿ ਗਏ ਦੂਜੇ ਦਿਨ ਗੱਡੀਆਂ ਹੱਕ ਤੀਆਂ ਸਰੀ ਤੋਂ ਰਮਿੰਟਨ ਰਿਸੈਪਸ਼ਨ ਤੇ ਆ ਗਏ ਵਿਆਹ ਹੋ ਗਿਆ ਵਿਆਹ ਤੋਂ ਰਿਸੈਪਸ਼ਨ ਹੋ ਗਈ ਹਨੀਮੂਨ ਤੇ ਰੂਬੀ ਤੇ ਉਹਦੇ ਘਰ ਵਾਲੇ ਚਲੇ ਗਏ ਵੈਨਕੂਵਰ ਮੁੜ ਕੇ ਆ ਕੇ ਜੱਗਾ ਕੰਮ ਤੇ ਲੱਗ ਗਿਆ ਰਿਸ਼ਤੇਦਾਰਾਂ ਦੀ ਕੋਠੀ ਚੜ ਵਿਆਹ ਦੇ ਕੱਪੜੇ ਵੰਡਣ ਲੱਗ ਜਾਂਦੇ ਵਿਆਹ ਤਾਂ ਬੱਚਿਆ ਸਮਾਨ ਦੁਕਾਨਾਂ ਤੇ ਮੋੜਨ ਦਾ ਕੰਮ ਜੱਗਾ ਵੀਕਐਂਡ ਤੇ ਕਰਦਾ ਵੀਕਐਂਡ ਤੇ ਉਹਦਾ ਮਾਨਸੀ ਓਵਰ ਟਾਈਮ ਵੀ ਲੱਗੇ ਪਰ ਸਮਾਨ ਮੋੜ ਦਿੰਦਾ ਹਿਸਾਬ ਲਾਉਂਦਾ ਵੀ ਖਰਚਾ ਕਿੱਧਰ ਘੱਟ ਇੱਕ ਦਿਨ ਬੈਠੇ ਬੈਠੇ ਕਹਿੰਦਾ ਰਾਣੀ ਘਰ ਜਮਾ ਹੀ ਸੁੰਨਾ ਹੋ ਗਿਆ ਆਪਣਾ ਤਾਂ ਰਾਣੀ ਵੀ ਖਬਰ ਸਾਡੇ ਘਰ ਦੀ ਲਾਉਣ ਕੱਪੜੇ ਨਾਲ ਹੀ ਲੈ ਗਈ ਘਰ ਹੁਣ ਵੱਢ ਵੱਢ ਪੈਂਦਾ ਰੂਬੀ ਨੂੰ ਤਾਂ ਲਿਆਈਏ ਸੱਦ ਕੇ ਮਿਸ਼ੈਲ ਨਾ ਰੱਖੀਏ ਮਿਸ਼ੈਲ ਕਿੱਥੇ ਰਹਿੰਦੀ ਆ ਆਪਣੇ ਘਰੇ ਆਹੋ ਉਹਨੇ ਕੀ ਰਹਿਣਾ ਤੂੰ ਉਹਨਾਂ ਕਿਤੇ ਤਿਉ ਕੀਤਾ ਤੇਰੀ ਤਾਂ ਨਾਸ ਉੱਪਰ ਆਉਂਦੀ ਨਹੀਂ ਸੀ ਕੁੜੀ ਕਿੰਨੀ ਸਾਊਗਾ ਪਤਾ ਹੁਣ ਆਪਾਂ ਐਂ ਕਰੀਏ ਏਡਾ ਘਰ ਆਪਾਂ ਕੀ ਕਰਨਾ ਇਹ ਵੇਚ ਕੇ ਜਿਹੜੀ ਰਵੀ ਵਾਸਤੇ ਅਪਾਰਟਮੈਂਟ ਲਈ ਸੀ ਉਹ 'ਚ ਮੂਵ ਹੋ ਜਾਂਦੇ ਖਾਲੀ ਪਈ ਹੈ ਰਾਣੀ ਨੇ ਕੋਈ ਜਵਾਬ ਨਾ ਦਿੱਤਾ ਪਰ ਪਰ ਹੰਝੂ ਫੇਰੇ ਜੱਗੇ ਨੇ ਹੱਥ ਮੋਢੇ ਤੇ ਰੱਖ ਕੇ ਇਉਂ ਨਹੀਂ ਕਰੀਦਾ ਕੁੜੀਆਂ ਇੱਕ ਦਿਨ ਆਪਣੇ ਘਰ ਜਾਂਦੀਆਂ ਹੁੰਦੀਆਂ ਜੱਗਾ ਹਾਲੇ ਰਾਣੀ ਨੂੰ ਦਲਾਸੇ ਦਿੰਦਾ ਫੋਨ ਦੀ ਘੰਟੀ ਵੱਜੀ ਤਾਂ ਜਿਹਨੂੰ ਯਾਦ ਕਰਦੇ ਉਹਦਾ ਹੀ ਫੋਨ ਆ ਗਿਆ ਘਰ ਗੱਲ ਰਾਣੀ ਆਪਣੇ ਨੂੰ ਸੰਭਾਲਣ ਲੱਗੀ ਫੋਨ ਜੱਗੇ ਨਹੀਂ ਚੁੱਕਿਆ ਦੂਜੇ ਪਾਸੇ ਰੂਬੀ ਦੀ ਆਵਾਜ਼ ਹੀ ਰੋ ਰਹੀ ਸੀ ਡੈਡ ਹਾਂ ਪੁੱਤ ਤੂੰ ਰੋਂਦੀ ਆ ਮੈਂ ਵਾਪਸ ਆਉਂਦੀ ਹਾਂ ਮੈਂ ਇਹ ਘਰ 'ਚ ਨਹੀਂ ਰਹਿਣਾ ਨਾ ਪੁੱਤ ਹਲੇ ਤਾਂ ਤੁਹਾਨੂੰ 20 ਦੇਵਾਂ ਕਿਉਂ ਨਹੀਂ ਰਹਿਣਾ ਮੈਨੂੰ ਫੜਾਓ ਜੀ ਫੋਨ ਕੀ ਗੱਲ ਹੈ ਆਖਦੀ ਰਾਣੀ ਨੇ ਜੱਗੇ ਤੋਂ ਫੋਨ ਰੂਬੀ ਨੇ ਲੰਬੀ ਗੱਲ ਕਰਕੇ ਰਾਣੀ ਨੇ ਜੱਗੇ ਨੂੰ ਕਿਹਾ ਸੱਸ ਉਹਦੀ ਬਾਹਲੀ ਬੌਸੀ ਆ ਆਪਣੀ ਕੁੜੀ ਦੀ ਉਹ ਕਹਿੰਦੀ ਮੈਂ ਤਾਂ ਇੱਥੇ ਨਹੀਂ ਰਹਿਣਾ ਨਾਲੇ ਮੈਂ ਤੁਹਾਨੂੰ ਮਿਸ ਕਰਦੀ ਹਾਂ ਮੈਂ ਤਾਂ ਅੱਡ ਰਹਿਣਾ ਸੱਸ ਤੋਂ ਇਹਨੇ ਵੀ ਅੱਡੇ ਰਹਿਣਾ ਸਰਦਾਰ ਨਹੀਂ ਜਦ ਤੇਰੇ ਵਾਲੀ ਤੇਰੇ ਨਾਲ ਨਹੀਂ ਰਹੀ ਇਹਨੇ ਵੀ ਅੱਡੇ ਰਹਿਣਾ ਜਦੋਂ ਤਾਂ ਟਾਈਮ ਲੱਗਦਾ ਹੁੰਦਾ ਸੈੱਟ ਹੋਣ ਨੂੰ ਇਹ ਕੋਈ ਗੁੱਡੇ ਗੁੱਡੀ ਦਾ ਖੇਡ ਹੈ ਜੱਗਾ ਬੋਲਿਆ ਨਹੀਂ ਮੰਨਦੀ ਕਹਿੰਦੀ ਮੈਂ ਪ੍ਰਾਹੁਣੇ ਨਾਲ ਵਿਆਹ ਕਰਾਇਆ ਉਹਦੀ ਮਾਂ ਨਾਲ ਨਹੀਂ ਕਰਾਇਆ ਲੋਕਾਂ ਨੇ ਕਹਿਣਾ ਮਹੀਨਾ ਵੀ ਨਹੀਂ ਕੱਟਿਆ ਠੰਡੇ ਦਿਮਾਗ ਨਾਲ ਸੋਚਦਾ ਹਲੇ ਤਾਂ ਹੁਣੇ ਹੀ ਗਈ ਨਹੀਂ ਆ 20 ਦਿਨ ਹੋਏ ਨੇ ਅਗਲੇ ਦਿਨ ਠੰਡੇ ਦਿਮਾਗ ਨਾਲ ਸੋਚ ਕੇ ਰਾਣੀ ਬੋਲੀ ਮੈਂ ਇਉਂ ਕਹਿੰਦੀ ਹਾਂ ਜਿਹੜੀ ਰਵੀ ਵਾਸਤੇ ਅਪਾਰਟਮੈਂਟ ਲਈ ਹੈ ਉਹ ਵੇਚ ਕੇ ਰੂਬੀ ਹੋਰਾਂ ਨੂੰ ਅੱਡ ਕਰ ਲੈ ਦਿੰਦੇ ਆ ਇਸ ਬਹਾਨੇ ਅੱਡ ਰਹਿਣ ਲੱਗ ਜੂ ਨਾਲ ਸਭ ਘਰ ਠੀਕ ਹੋ ਇਸੇ ਕਰਕੇ ਤਾਂ ਤੂੰ ਰਵੀ ਨੂੰ ਨਹੀਂ ਸੀ ਦਿੱਤੀ ਵੀ ਪਤਾ ਨਹੀਂ ਕਿੰਨਾ ਕੁ ਚਿਹਰਾ ਮਿਸ਼ੈਲ ਦਾ ਕਿਤੇ ਵੇਚ ਕੇ ਮਿਸ਼ੈਲ ਅੱਧੀ ਨਾ ਲੈ ਜਾਵੇ ਹੁਣ ਸਾਰੀ ਵੇਚ ਕੇ ਪ੍ਰਾਹੁਣੇ ਨੂੰ ਦਿੰਦੀ ਹੈ ਮੈਂ ਜੀ ਮੈਨੂੰ ਤਾਂ ਫਿਰ ਇਹੀ ਤਰੀਕਾ ਸੋਚਦਾ ਰੂਬੀ ਦੇ ਵਿਆਹ ਨੂੰ ਬਚਾਉਣ ਲਈ ਸੋਚ ਲਾ ਕਿਤੇ ਐਵੇਂ ਨਾ ਡਰੋ ਕੁਛ ਨਹੀਂ ਹੁੰਦਾ ਆਪਾਂ ਕਿਹੜਾ ਨਾਲ ਜਾਣਾ ਜਵਾਕਾਂ ਦਾ ਹੀ ਆ ਸਾਰਾ ਕੁਛ ਅੱਧੇ ਮੰਜੇ ਨਾਲ ਜੱਗੇ ਨੇ ਕਿਹਾ ਚੰਗਾ ਤੇਰੀ ਮਰਜ਼ੀ ਹੈ ਕਰ ਲਾ ਜਿਹੜਾ ਕੁਛ ਕਰਨਾ ਅਪਾਰਟਮੈਂਟ ਵੇਚ ਕੇ ਨੂੰਹ ਨੂੰ ਐਡਮਿੰਟਨ ਲਿਆਉਣ ਦੀ ਤਿਆਰੀ ਸੀ ਪਰ ਮਿਸ਼ੈਲ ਜਦ ਰੂਬੀ ਨਾਲ ਗਈ ਉਸ ਸਮੇਂ ਅਪਾਰਟਮੈਂਟ ਦੇਣ ਵੇਲੇ ਜੱਗਾ ਕਹਿੰਦਾ ਸੀ ਜੇ ਕੱਲ੍ਹ ਨੂੰ ਇਹਨਾਂ ਦਾ ਵਿਆਹ ਟੁੱਟ ਗਿਆ ਅੱਧੀ ਲੈ ਜੂਗੀ ਅਪਾਰਟਮੈਂਟ ਮਸਾਂ ਮੈਂ ਲਈਏ ਜੱਗਾ ਹੁਣ ਦੋ ਬੇੜੀਆਂ ਦੇ ਵਿੱਚ ਬੈਠਾ ਸੀ ਰਾਣੀ ਨੂੰ ਇਹ ਸੀ ਭੈਣ ਕੋਲ ਆ ਮੇਰੀ ਕੁੱਤੀ ਕੋਲ ਆ ਜੂ ਜੱਗੇ ਨੂੰ ਇਹ ਸੀ ਵੀ ਅਪਾਰਟਮੈਂਟ ਗਈ ਪ੍ਰਾਹੁਣਾ ਲੈ ਗਿਆ ਫਿਰ ਕਹਿੰਦਾ ਚੱਲ ਜਵਾਕਾਂ ਖਤਰੀ ਹੈ ਆਪਾਂ ਕਿਹੜਾ ਸਿਰ ਧਰਤੀ ਛਾਤੀ ਤੇ ਧਰ ਕੇ ਲਿਜਾਣਾ ਖਾਲੀ ਆਏ ਸੀ ਖਾਲੀ ਚਲੇ ਜਾਣਾ।